officers to provide safe and secure environment to females for study purpose as well as for job purpose, and punishment must also be fixed for false implication too. It is not a accused only, it may be complainant also. If a false implication has been made, then the person concerned should also be punished. He or she should not be left out with freedom. And last, I must say that a strong message must be conveyed that anyone who is doing anything wrong towards female must not be protected. Because karoj jiyan ladkiyan ya females aundiyan ne, they are doing a major struggle for survival. Aur koi bhi insaan ohna te ungli karke kuch bhi keh dave, oh kise ne bhi bardasht nahi ho sakda. Being a female, mainu bilkul nahi bardasht ho sakda. Aur aise insaan aste main odo nahi karungi ki inu usi time phansi ki saza honi chahiye. Kyun koi ladki jehdi hai oh is samay ke ohnu kuch bhi keh ditta jave. ਜਦੋਂ ਉਹ ਕਰਦੀ ਬਹੁਤ ਹੀ ਪਿਆਰੀ ਬੇਟੀ ਹੋ ਸਕਦੀ ਹੈ, ਬਹੁਤ ਹੀ ਪਿਆਰੀ ਨੂੰਹ ਹੋ ਸਕਦੀ ਹੈ, ਬਹੁਤ ਹੀ ਪਿਆਰੀ ਵਾਈਫ ਹੋ ਸਕਦੀ ਹੈ. ਇਸ ਕਰਕੇ ਕੋਈ ਵੀ ਮੇਲ ਜਿਹੜਾ ਹੈ ਇੱਦਾਂ ਦੀ ਐਕਸਪਲੋਇਟੇਸ਼ਨ ਕਿਸੇ ਵੀ ਵਰਕਸ ਪਲੇਸ ਦੇ ਉੱਤੇ ਕਰ ਨਾ ਸਕੇ, ਇੱਦਾਂ ਦਾ ਲੈਸਨ ਜਿਹੜਾ ਇਸ ਹਾਊਸ ਨੂੰ ਇੱਥੋਂ ਕਨਵੇ ਕਰਨਾ ਚਾਹੀਦਾ. ਥੈਂਕ ਯੂ. You guys say that the committee took special note of allegation of slapping. So, Praveen Sultan, sir, resolution हो चुका है. I think उसके ऊपर हम act करें. ऐसे discussion से we will not reach to any conclusion. Project Ali Walia. Sir, the record on rights of women, I think, is abysmal in the country. Violence against women has become an epidemic. And I think we need to take appropriate measures to curb it to a certain extent. I am concerned about this issue in our country, and I'm absolutely for major punishment to be given to anyone who's guilty of it. But sir, I think that I regard the Senate as no less a body than any other judicial body. And I think it consists of academics to whom an appeal can be made that they take a certain human attitude. They make a certain kind of a human view of what punishment they are going to give. Give him a punishment that is lethal is not the way that I would like it. I feel that the removal of this particular person is giving him a punishment that would, sir, make us repent probably tomorrow. And it will repent, we will repent tomorrow, because I think we are issuing almost a death penalty on him. We are pushing him into more alcoholism. And therefore, in any civil society, I think, the human view that I am talking about would actually think of the quantum of punishment that has to be given. Therefore, let us ensure that he is rehabilitated, like any modern civil society does. Removal is not the answer to it. My appeal is a human view and not a lethal view. ਪੀਸੀ ਸਾਹਿਬ, ਅੱਜ ਦੀ ਇਸ ਡਿਸਕਸ਼ਨ ਦੀ ਸ਼ੁਰੂਆਤ 'ਚ ਮੈਂ ਇੱਕ ਕਮੈਂਟ ਕੀਤਾ ਸੀਗਾ. ਉਸ ਕਮੈਂਟ ਦੇ ਉੱਤੇ ਲੈ ਕੇ ਬੜਾ ਫਿਰੋਰ ਹੋਇਆ ਕਿ ਵੀ 2 ਮਿੰਟ ਕਿਉਂ ਦਿੱਤੇ ਜਾਣ. ਹੁਣ ਕਮ ਸੇ ਕਮ ਅਸੀਂ ਲਗਭਗ 2.5-3 ਘੰਟੇ ਤੋਂ ਅਸੀਂ ਉਹੀ ਲੱਸੀ ਰਿੜਕੀ ਜਾ ਰਹੇ ਹਾਂ. अपने कई बंदियां ने इत्थे रजोत जी ने बड़े अच्छे ढंग नाल वैसे सारा गल कीती सीगी, लेकिन मैनू लगता है कि वो सुनन तो बाद भी कई लोगों के उत्ते असर फिर नहीं हो रहा. और जो जो आर्ग्यूमेंट्स आ रही हैं, मैनू
अपने आप दे उत्ते भी जड़ा ना वो थोड़ा यकीन जड़ा ना वो कटदा जा रहा है कि असी किस सोसाइटी दे विच बैठे हैं। मैनू लगता है सारी सोसाइटी का एक प्रतिबिंब जड़ा ना इस साड़ी सैनेट दे विच ही है। हर तरह के बंदे भी इत्थे है, हर तरह के चंगे भी है मंदे भी है। मैं किसी नूं चंगा या मंदा नहीं कह सकता, लेकिन हर तरह के व्यूज आ रहे। वो व्यूज की है जी, मैनू एक बंदे का व्यू सुन के बड़ा अजीब लग्या कि जी उस बंदे ने हाले तक किसी कुड़ी नूं हाथ नहीं लाया, ते तुसी उन्नू किवें इहो जी एग्जाम्पलरी पनिशमेंट दे सकते। मैं पूछना चाहवांगा कि सर एज यूनिवर्सिटी अथॉरिटीज आर वी वेटिंग फॉर अ बिगर ऑफेंस? और ऑल दोज पीपल हु आर ट्राइंग टू प्रोटेक्ट हिम बाय वन वे और द अदर, are they not encouraging other professors to do this? I am ashamed of that some people are continuously talking about it. I would request that they go home, talk the same argument in front of their wife, their mother and their daughter, and ask them if they don't rebuke them, they will not come back to the Senate. For the last 3 hours, we are talking about the same issue. Why? Just because we are just trying to protect. Punjabi ch sari kahawat aandi hai ke jara jisne discipline karna hoye na ik kaam maar ke tang dende utthe te oh saryan dikhande kaka gal gadbad kiti na oh kaam wala haal hoyega tera. Assi te ik kanun hi phad sakde. Mainu samajh nahi aa rahi ke ide ch argument kithe hai. कभी असी फैमिली के उत्ते जा रहे हैं, कभी असी उन्हें कहने जी इन्हें रिहैबिलिटेशन दे विच भेज दिओ जी। मेरा कोई जो लिंक जड़ा है उन्हें प्रोफेसर साहब दे नाल मेरा नहीं है, मेरे बड़े लर्नड प्रोफेसर इत्थे बैठे ने। मेरा सिर्फ इन्नी जी गल है कि जब एक टॉपिक जड़ा अज का एजेंडा एक आ जाए, वीसी साहब जिसले एजेंडे तो बाहर कोई बोलने की कोशिश करे ਉਹਦੇ ਉੱਤੇ ਤੁਹਾਨੂੰ ਵੀ ਕਹਿ ਦੇਣਾ ਚਾਹੀਦਾ। ਤੁਸੀਂ ਵੀ ਕਿਸੇ ਵੇਲੇ ਜ਼ਿਆਦਾ ਡੈਮੋਕ੍ਰੇਸੀ 'ਚ ਆ ਜਾਂਦੇ ਹੋ ਕਿ ਜੀ ਸਾਰੇ ਬੋਲ ਲੈ, ਤੁਸੀਂ ਕਹੋ ਜੀ ਇਹ ਟੌਪਿਕ ਹੈ, ਟੌਪਿਕ ਦੇ ਉੱਤੇ ਇੱਥੇ ਬੋਲੋ ਜੀ, ਅਸੀਂ ਇਸ ਤਰ੍ਹਾਂ ਅਸੀਂ ਵੋਟਿੰਗ ਕਰਾਉਣੀ ਹੈ ਜਾਂ ਨਹੀਂ ਕਰਾਉਣੀ, ਐਗਜ਼ੈਂਪਲਰੀ ਪਨਿਸ਼ਮੈਂਟ ਦੇਣੀ ਹੈ ਜਾਂ ਨਹੀਂ ਦੇਣੀ। ਅੱਜ ਤੁਹਾਡੇ ਕੋਲ ਇਹ 2 ਟੌਪਿਕ ਦੇ ਇਲਾਵਾ ਤੀਸਰਾ ਟੌਪਿਕ ਨਹੀਂ ਹੈ। ਜਿਸਲੇ ਉਹ ਕੋਈ ਤੀਸਰੇ ਟੌਪਿਕ ਤੇ ਗੱਲ ਕਰਦੇ ਤੇ ਇਹਦਾ ਮਤਲਬ ਉਹ ਸੈਨੇਟ ਦਾ ਟਾਈਮ ਜਿਹੜਾ ਹੈਗਾ ਵੈ ਉਹ ਫ੍ਰੀਲੀ ਅਵੇਲੇਬਲ ਹੈ। ਔਰ ਇੱਕ ਆਦਮੀ ਬੋਲਦੇ ਹੋਏ ਉਹ ਸੇਮ ਟੌਪਿਕ ਨੂੰ 6 ਵਾਰੀ ਬੋਲ ਦੇਵੇ, ਤਾਂ ਕਿਆ ਕੋਈ ਦੂਸਰਾ ਬੰਦਾ ਇਹ ਨਹੀਂ ਕਹਿ ਸਕਦਾ ਭਾਜੀ ਤੁਸੀਂ ਸਾਡਾ ਟਾਈਮ ਵੇਸਟ ਕਰ ਰਹੇ ਹੋ ਕਿ ਨਹੀਂ ਜੀ 2 ਮਿੰਟ ਨਹੀਂ ਬੋਲਣਾ, ਮੇਰੇ ਕੋਲ ਤੇ 50 ਆਰਗੂਮੈਂਟ ਹੈ। ਉਹ 50 ਆਰਗੂਮੈਂਟ ਬੋਲਣ ਵਾਲੇ ਵੀ 5 ਮਿੰਟ ਤੋਂ ਜ਼ਿਆਦਾ ਨਹੀਂ ਬੋਲ ਪਾਏ। ਅਸੀਂ ਆਫਟਰ ਆਲ ਵੀ ਆਰ ਆਨਸਰੇਬਲ, ਅਸੀਂ ਇੱਕ ਬੜੀ ਪੜ੍ਹੀ ਲਿਖੀ ਸੋਸਾਇਟੀ ਦਾ ਇੱਕ ਹਿੱਸਾ ਬਣ ਕੇ ਇੱਥੇ ਅਸੀਂ ਖੜੇ ਗਿਆ, ਯੂਨੀਵਰਸਿਟੀ ਨੂੰ ਅਸੀਂ ਰਿਪ੍ਰੈਜ਼ੈਂਟ ਕਰ ਰਹੇ ਹਾਂ। ਇਹ ਤੇ ਇੱਕ ਜੱਜ ਤੋਂ ਵੀ ਵੱਡੀ ਇੰਪੀਚਮੈਂਟ ਹੋ ਗਈ, ਇੱਕ ਜੱਜ ਦੀ ਵੀ ਇੰਪੀਚਮੈਂਟ ਤੋਂ ਵੱਡੀ ਹੋ ਗਈ ਕਿ ਇੱਕ ਬੰਦੇ ਨੂੰ ਕੱਢਣਾ। ਮੈਂ ਕਹਿੰਦਾ ਤੇ ਐਸਟੈਬਲਿਸ਼ਮੈਂਟ ਡਿਪਾਰਟਮੈਂਟ ਜਿਹੜਾ ਹੈਗਾ ਉਹ ਆਪਣੇ ਲੈਵਲ ਦੇ ਉੱਤੇ ਹੀ ਫੈਸਲਾ ਕਰ ਲੈਂਦਾ, ਲੇਕਿਨ ਮੈਨੂੰ ਸਮਝਾਇਆ ਗਿਆ ਕਹਿੰਦੇ ਜੀ ਰੂਲਸ ਨਹੀਂ ਹੈ ਕਹਿੰਦੇ। ਹੁਣ ਜੇ ਰੂਲਸ ਨਹੀਂ ਕਹਿੰਦੇ, ਰੂਲਸ ਬਾਰੇ ਜੋ ਤੁਸੀਂ ਅਮੈਂਡਮੈਂਟ ਕਰਨੀ ਹੈ, ਨੌਕਰੀ ਲੈਣ ਵੇਲੇ ਤੇ ਸਾਰੇ ਪੂਰੇ ਰੂਲਸ ਫੋਲੋ ਕਰਦੇ। ਉਸ ਵੇਲੇ ਜਿਹਨੇ ਬੱਸ 'ਚ ਚੜ੍ਹਨਾ ਹੁੰਦਾ ਉਹ ਬੰਦਾ ਕਹਿੰਦਾ ਭਾਈ ਮੈਂ ਤੇ ਬੱਸ 'ਚ ਚੜ੍ਹ ਰਿਹਾ ਹੈਗਾ, ਮੈਨੂੰ ਥੋੜਾ ਜਿਹਾ ਪੈਰ ਰੱਖਣ ਨੂੰ ਜਗ੍ਹਾ ਦੇ ਦੇ। ਲੇਕਿਨ ਜਿਸ ਵੇਲੇ ਉਹ ਆਪ ਚੜ੍ਹ ਜਾਂਦਾ ਦੂਸਰਿਆਂ ਨੂੰ ਕਹਿੰਦਾ ਭਾਈ ਤੂੰ ਕਿਉਂ ਚੜ੍ਹ ਰਿਹਾ, ਧੱਕਾ ਕਿਉਂ ਲਾ ਰਿਹਾ। ਫਿਰ ਇੱਥੇ ਆ ਕੇ ਇੱਕ ਸੁਸਾਇਟੀ ਬਣ ਜਾਂਦੀ ਹੈ ਕਿ ਅੱਛਾ ਯੂ ਪ੍ਰੋਟੈਕਟ ਮੀ ਆਈ ਵਿਲ ਪ੍ਰੋਟੈਕਟ ਯੂ। ਕਿਆ ਤੁਸੀਂ ਉਸ ਬੰਦੇ ਨੂੰ ਤੁਸੀਂ ਇਹ ਰਾਈਟ ਦੇਣ ਤੋਂ ਬਾਅਦ ਫਿਰ ਆਪਣੇ ਆਪ ਨੂੰ ਕਿਸੇ ਹੋਰ ਵੱਡੀ ਓਫੈਂਸ ਕਰਨ ਵਾਸਤੇ ਕੀ ਆਪਣੇ ਆਪ ਨੂੰ ਉਕਸਾਉਣਾ ਚਾਹੁੰਦੇ ਹੋ? ਇਹ ਸਵੇਰੇ ਗੱਲ ਜਾ ਕੇ ਜਿਸਲੇ ਅਖਬਾਰਾਂ ਦੇ ਵਿੱਚ ਛਪੇਗੀ, ਬੱਚੇ ਸਾਡੇ ਕੋਲ ਆ ਕੇ ਪੁੱਛਣਗੇ, ਇਹ ਗੱਲ ਪੁੱਛਣਗੇ ਕਿ ਬੱਚਿਆਂ ਨੂੰ ਇਹ ਕਿ ਜੀ ਇਹੋ ਜਿਹੇ ਪ੍ਰੋਫੈਸਰ ਦੇ ਸਾਹਮਣੇ ਤੁਸੀਂ ਆਪਣੀ ਬੱਚਿਆਂ ਨੂੰ ਭੇਜਣਾ ਚਾਹੋਗੇ? ਸਾਡੀ ਇੱਕ ਭੈਣ ਨੇ ਇੱਥੇ ਕਿਹਾ ਕਿ ਮੇਰੀ ਡਾਟਰ ਨੂੰ ਮੈਂ ਇੱਥੇ ਮੈਂ ਪੜ੍ਹਨ ਵਾਸਤੇ ਨਹੀਂ ਭੇਜ ਸਕਦੀ। ਕਿਆ ਇਸ ਚੀਜ਼ ਦੇ ਨਾਲ ਉਹ ਬੰਦਿਆਂ ਦੇ ਦਿਲ ਨੂੰ ਦੇ ਵਿੱਚ ਉਬਾਲ ਨਹੀਂ ਆਉਂਦਾ ਕਿ ਯਾਰ ਅਸੀਂ ਕਿੱਥੇ ਬੈਠੇ ਦੇ ਆ, ਸਾਡੀ ਭੈਣ ਨੂੰ ਇਹੋ ਜਿਹੀ ਗੱਲ ਕਹਿਣੀ ਪੈ ਜਾਏ? ਕਿਆ ਅਸੀਂ ਸੁਸਾਇਟੀ ਉਹ ਕੰਨ ਬੰਦ ਕਰਕੇ ਬੈਠ ਗਏ? ਮੈਨੂੰ ਤੇ ਲੱਗਦਾ ਕਿ ਜਿਸ ਤਰ੍ਹਾਂ ਉਹ ਮਹਾਭਾਰਤ ਦਾ ਸੀਨ ਜਿਸਲੇ ਵੀ ਚੀਰ ਹਰਨ ਹੋ ਰਿਹਾ ਸੀਗਾ, ਇੱਥੇ ਅਸੀਂ ਦੂਸਰਾ ਚੀਰ ਹਰਨ ਕਰੀ ਜਾ ਰਹੇ ਔਰ ਕੋਈ ਕੁਛ ਕੋਈ ਵੀ ਬੋਲੀ ਜਾ ਰਹੇ।
ਅੱਖਾਂ ਬੰਦ ਕਰਕੇ ਦਰਿਤ ਰਾਸ਼ਟਰ ਅੱਜ ਵੀ ਬੈਠੇ ਨੇ ਇੱਥੇ, ਔਰ ਜਿਹੜੇ ਹੈਗੇ ਆ ਅੱਖਾਂ ਬੰਦ ਕਰਕੇ ਭੀਸ਼ਮ ਪਿਤਾਮਾ ਵੀ ਬੈਠੇ। ਲੇਕਿਨ ਕਿਉਂ ਨੀ ਕੋਈ ਇਸ ਚੀਜ਼ ਨੂੰ ਬੋਲਦਾ ਕਿ ਨਹੀਂ ਯਾਰ ਇਸ ਗੱਲ ਦੇ ਉੱਤੇ ਕੋਈ ਬਹਿਸ ਨਹੀਂ ਹੋਣੀ, ਇਹ ਆਪਣੇ ਬੱਚਿਆਂ ਦੇ ਫਿਊਚਰ ਦਾ ਸਵਾਲ ਹੈ, ਯੂਨੀਵਰਸਿਟੀ ਦੀ ਇੱਜ਼ਤ ਦਾ ਸਵਾਲ ਹੈ। ਮੈਂ ਕਹਿੰਦਾ ਕਿ ਕੋਈ ਸਪੋਜ਼ਿੰਗ ਇੱਕ ਮਿੰਟ ਵਾਸਤੇ ਮੰਨ ਲਓ ਕਿ ਗਲਤੀ ਹੋ ਗਈ, ਇੱਕ ਮਿੰਟ ਵਾਸਤੇ 1% ਮੰਨ ਲਓ ਗਲਤੀ ਹੋ ਗਈ, ਕਿਆ ਇਹ ਮੈਸੇਜ ਦੇਣ ਦੀ ਜ਼ਰੂਰਤ ਨਹੀਂ ਅੱਜ ਸਮਾਜ ਨੂੰ? ਸਵੇਰ ਦਾ ਅਖਬਾਰ ਚੱਕ ਕੇ ਦੇਖੋ ਤੁਸੀਂ, ਅੱਜ ਰੋਜ਼ ਜਿਹੜੀ ਹੈਗੀ ਆ ਟਿਊਸ਼ਨ ਪੜ੍ਹਾਉਣ ਵਾਲੇ ਉਹ ਬੱਚਿਆਂ ਨੂੰ ਖਰਾਬ ਕਰ ਰਹੇ ਨੇ, ਟੀਚਰ ਜਿਹੜੇ ਹੈਗੇ ਉਹ ਕੀ ਕਰ ਰਹੇ ਨੇ, ਔਰ ਯੂਨੀਵਰਸਿਟੀ ਮੂੰਹ ਦੇਖਦੀ ਰਹੇ ਕਿ ਅਸੀਂ ਵੇਟ ਕਰਾਂਗੇ ਇਸ ਚੀਜ਼ ਦੇ ਉੱਤੇ। ਕਿਉਂ ਵੇਟ ਕਰਾਂਗੇ ਜੀ ਅਸੀਂ? ਅਸੀਂ ਸਾਰੇ ਉੱਠ ਕੇ ਆਪਣੀ ਸੁਸਾਇਟੀ ਨੂੰ ਇੱਕ ਮੈਸੇਜ ਨਹੀਂ ਦੇ ਸਕਦੇ? ਸਾਰਿਆਂ ਦੀ ਸਾਡੀ ਇਕੱਠੇ ਇੱਕ ਕੋਈ ਜ਼ਿੰਮੇਵਾਰੀ ਨਹੀਂ ਹੈਗੀ? ਇਰਰਿਸਪੈਕਟਿਵ ਆਫ ਅਵਰ ਕਾਸਟ, ਕ੍ਰੀਡ, ਰਿਲੀਜਨ, ਪੋਲਿਟਿਕਸ, ਐਵਰੀਥਿੰਗ ਕਾਂਟ ਬੀ ਰਾਈਜ਼ ਟੂ ਦੀ ਓਕੇਜ਼ਨ। ਮੈਂ ਸਾਰਿਆਂ ਦੀ ਕੌਂਸ਼ੀਅਸ ਨੂੰ ਝੰਜਕਾਰਨ ਦੀ ਕੋਸ਼ਿਸ਼ ਕਰ ਰਿਹਾ ਦੋਸਤੋ, ਮੈਨੂੰ ਕਿਸੇ ਗੱਲ ਨੂੰ ਮੇਰੀ ਨੂੰ ਗਲਤ ਨਾ ਲੈਣਾ, ਲੇਕਿਨ ਐਟ ਦ ਸੇਮ ਟਾਈਮ ਜਹਾਂ ਤੇ ਉਹਨੂੰ ਉਹ ਸਜ਼ਾ ਮਿਲਣੀ ਚਾਹੀਦੀ ਹੈ ਉਹਦੇ ਵਾਸਤੇ ਕੋਈ ਦੋ ਟੌਪਿਕ ਨਹੀਂ ਹੈ, ਲੇਕਿਨ ਉਹਦੇ ਨਾਲ ਨਾਲ ਹੀ ਦੂਸਰਾ ਜਿਹੜਾ ਛੋਟਾ ਟੌਪਿਕ ਹੈ ਕਿ ਅਸੀਂ ਕਿਸੇ ਵੀ ਟੌਪਿਕ ਦੇ ਉੱਤੇ ਈਵਨ ਪਾਰਲੀਮੈਂਟ ਦੇ ਵਿੱਚ ਡਿਸਕਸ਼ਨ ਦਾ ਟਾਈਮ ਨਿਰਧਾਰਿਤ ਹੁੰਦਾ ਹੈ ਕਿ ਜੀ ਇਹ ਵਾਲਾ ਟੌਪਿਕ ਆਇਆ, ਇਸ ਟੌਪਿਕ ਦੇ ਉੱਤੇ ਅਸੀਂ 1 ਘੰਟਾ ਤੇ 20 ਮਿੰਟ ਐਲੋਕੇਟ ਕੀਤੇ ਨੇ, ਇਹ ਵਾਲੀ ਪਾਰਟੀ ਨੂੰ ਇੰਨੇ ਮਿੰਟ ਮਿਲਣਗੇ, ਇਹ ਪਾਰਟੀ ਨੂੰ ਇੰਨੇ ਮਿੰਟ ਮਿਲਣਗੇ, ਐਵਰੀਬਡੀ ਹੈਜ਼ ਟੂ ਕੰਕਲੂਡ ਇਨ ਦੈਟ। ਇੱਥੇ ਅਸੀਂ ਇੱਕ ਰਾਈਟ ਬਣਾ ਲਿਆ ਕਿ ਨਹੀਂ ਜੀ ਅਸੀਂ ਤੇ ਬੋਲਣਾ ਹੀ ਬੋਲਣਾ, ਉਹ ਫਿਰ ਐਡਾ ਥੀਸਿਸ ਲਿਖ ਕੇ ਉਹ ਮੇਰੇ ਭਰਾ ਉੱਥੇ ਲਿਖੀ ਜਾਂਦੇ ਆ 3 ਜਿੰਨੇ, ਉਹ ਪੂਰਾ ਕਰਕੇ ਭੇਜਦੇ, ਫਿਰ ਉਸ ਤੋਂ ਬਾਅਦ ਉਹ ਲਾਈਨਾਂ ਤੋਂ ਕੋਟ ਕਰਕੇ ਉਹਨੂੰ ਬੰਦੇ ਨੂੰ ਜਾ ਕੇ ਦਿਖਾਣਗੇ, ਦੇਖ ਤੇਰੇ ਵਾਸਤੇ ਬਚਾਉਣ ਵਾਸਤੇ ਮੈਂ ਕਿਹੜੀਆਂ ਲਾਈਨਾਂ ਬੋਲੀਆਂ ਸੀ, ਇਹ ਉਹਦੇ ਵਾਸਤੇ ਭਾਸ਼ਣ ਹੋ ਰਹੇ। ਇਹ ਬਾਹਰ ਜਾ ਕੇ ਦੱਸਣਗੇ ਕਿ ਹਾਂ ਵੀ ਦੂਸਰੇ ਬੰਦੇ ਤੁਸੀਂ ਵੀ ਓਫੈਂਸ ਕਰੋ, ਕੋਈ ਗੱਲ ਨਹੀਂ ਹੈਗੀ, ਅਸੀਂ ਤੁਹਾਨੂੰ ਫਿਰ ਪ੍ਰੋਟੈਕਟ ਕਰਾਂਗੇ। ਤੇ ਉਹ ਬੱਚਿਆਂ ਦਾ, ਉਹ ਜਿਹੜੀਆਂ ਲੇਡੀ ਟੀਚਰ ਦਾ, ਉਹ ਸਾਡੀ ਭੈਣ ਇੱਥੇ ਉਹ ਕਹੀ ਜਾ ਰਹੀ ਹੈ ਬਾਰ ਬਾਰ ਕਿ ਜੀ ਰੈਜ਼ੋਲੂਸ਼ਨ ਮੂਵ ਹੋ ਚੁੱਕਾ ਹੈ, ਮੈਂ PU ਕੈਸ਼ ਦੇ ਵਿੱਚ ਕੰਮ ਕਰਕੇ ਮੈਂ ਸਾਰੀ ਚੀਜ਼ ਲਿਆਉਣੀ, ਕੋਈ ਗੱਲ ਹੀ ਨਹੀਂ ਸੁਣ ਰਿਹਾ। ਕਹਿੰਦੇ ਜੀ ਉਹਦੇ ਬੱਚਿਆਂ ਦਾ ਖਿਆਲ ਕਰੋ ਜੀ ਉਹਦੇ, ਮੈਂ ਕਹਿੰਦਾ ਜੀ ਤੁਹਾਡੇ ਘਰ ਦੇ ਵਿੱਚ ਬੰਦੇ ਨੇ ਅੰਦਰ ਆ ਕੇ ਤੁਹਾਡੇ ਮਾਂ ਭੈਣ ਬੱਚਿਆਂ ਦੇ ਨਾਲ ਬੁਰਾ ਵਿਵਹਾਰ ਕੀਤਾ ਹੋਵੇ, ਉਹ ਤੁਹਾਡਾ ਨੌਕਰ ਹੋਵੇ, ਡਰਾਈਵਰ ਹੋਵੇ, ਕੁੱਕ ਹੋਵੇ, ਚੌਂਕੀਦਾਰ ਹੋਵੇ, ਕੋਈ ਅਫਸਰ ਹੋਵੇ, ਕੋਈ ਕੁਛ ਹੋਵੇ, ਤੁਸੀਂ ਉਹਨੂੰ ਛਿੱਤਰ ਲਾਉਣ ਤੋਂ ਪਹਿਲੇ ਇਹ ਸੋਚੋਗੇ ਕਿ ਇਹ ਛਿੱਤਰ ਦੇ ਨਾਲ ਕਿਤੇ ਉਹਦੀ ਫੈਮਿਲੀ ਦਾ ਇਫੈਕਟ ਨਾ ਹੋ ਜਾਏ? ਕੀ ਆਰਗੂਮੈਂਟ ਦਿੱਤੀ ਜਾ ਰਹੀ ਸਰ? ਪੁਆਇੰਟ ਆਫ ਆਰਡਰ ਇਹਦੇ ਵਿੱਚ ਨਹੀਂ ਨਹੀਂ ਵਿੱਕੀ ਜੀ, ਮੈਂ ਤੁਹਾਡੇ ਨਾਲ ਨੀ ਗੱਲ ਕਰ ਰਿਹਾ ਇਸ ਚੀਜ਼ ਬਾਰੇ, ਕਾਈਂਡਲੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਹ ਬੱਚਿਆਂ ਆਪਣੀਆਂ ਭੈਣਾਂ ਆਪਣੀਆਂ ਕਾਮਨ ਹੈ, ਇਹਦੇ ਵਾਸਤੇ ਰੱਬ ਦੇ ਵਾਸਤੇ ਇਹਦੇ ਚ ਡਿਵਾਈਡ ਨਾ ਕਰੋ, ਰੱਬ ਦੇ ਵਾਸਤੇ ਬਿਲਕੁਲ ਡਿਵਾਈਡ ਨਹੀਂ ਕਰ ਰਹੇ। ਮੈਂ ਕਹਿ ਰਿਹਾ ਪਲੀਜ਼, ਇਹਨੂੰ ਡਿਲੇ ਕਰਨ ਦੀ ਕੋਸ਼ਿਸ਼ ਜਿਹੜੀ ਹੈ ਡਿਵਾਈਡ ਕਰਨ ਵਾਲੀ ਹੈ, ਇਹਨੂੰ ਜਿਸਲੇ ਅਸੀਂ 3 ਘੰਟੇ ਲਈ ਇਹਦੇ ਤੇ ਬਹਿਸ ਲਿਆ, ਅਸੀਂ ਇਹਨੂੰ ਡਿਵਾਈਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ 1/2 ਘੰਟੇ ਦੇ ਵਿੱਚ ਇਹ ਮਾਮਲਾ ਖਤਮ ਹੋਣਾ ਚਾਹੀਦਾ ਸੀਗਾ, ਕਿਆ ਅਸੀਂ ਰਿਸਪੋਨਸੀਬਲ ਨਹੀਂ ਹੈਗੇ ਕਿ ਅਸੀਂ ਇੱਥੇ 3 ਘੰਟੇ ਲਗਾ ਲਈਏ? ਕਿਉਂ ਲਗਾ ਲਈਏ? ਆਪ ਇਹ ਗੱਲ ਕਹਿੰਦੇ ਜੀ ਕਿਸੇ ਕੀ ਉਸਕੀ ਲਾਈਫ ਕਾ ਸਵਾਲ ਹੈ, ਉਹ ਲਾਈਫ ਕਾ ਸਵਾਲ ਹੈ, ਇਹ ਯੂਨੀਵਰਸਿਟੀ ਕੀ ਐਗਜ਼ਿਸਟੈਂਸ ਕਾ ਸਵਾਲ ਹੈ, ਯੂਨੀਵਰਸਿਟੀ ਕਾ ਲੋਗੋਂ ਕੇ ਪ੍ਰਤੀ ਜੋ ਉਨਕੀ ਪੋਜੀਸ਼ਨ ਬਣ ਰਹੀ ਹੈ, ਇਹ ਉਸਕਾ ਸਵਾਲ ਹੈ। ਅਸੀਂ ਕਿਸ ਕਿਸ ਚੀਜ਼ ਦੇ ਉੱਤੇ ਇੰਨਾ ਕਰਾਂਗੇ, ਅਸੀਂ ਇੰਨਾ ਟਾਈਮ ਐਸੇ ਕੰਮ ਦੇ ਉੱਤੇ ਲਗਾ ਦਿਆਂਗੇ? ਮੇਰੀ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਡੋਂਟ ਟੇਕ ਮੀ ਪਰਸਨਲੀ, ਪਲੀਜ਼ ਡੋਂਟ ਟੇਕ ਮੀ ਪਰਸਨਲੀ, ਪਲੀਜ਼ ਥਿੰਕ ਅਬਾਊਟ ਦਾ ਫਿਊਚਰ ਆਫ ਦਿਸ ਕੰਟਰੀ, ਥਿੰਕ ਅਬਾਊਟ ਦਾ ਫਿਊਚਰ ਆਫ ਦਿਸ ਯੂਨੀਵਰਸਿਟੀ, ਥਿੰਕ ਅਬਾਊਟ ਦਾ ਫਿਊਚਰ ਆਫ ਦਾ ਵੁਮੈਨ ਇਨ ਅਵਰ ਕੰਟਰੀ, ਵਟ ਪਲੇਸ ਵੀ ਨੀਡ ਟੂ ਗਿਵ ਇਟ ਟੂ ਅਵਰ ਵੁਮੈਨ, ਦਿਸ ਨੀਡਸ ਟੂ ਬੀ ਡਿਸਾਈਡਿਡ ਟੂਡੇ, ਐਂਡ ਐਵਰੀ ਵਨ ਹੂ ਵੋਟਸ ਪਲੀਜ਼ ਵੋਟ ਵਿਦ ਯੋਰ ਕੌਨਸ਼ੀਅਸ, ਆਪਣਾ ਦਿਲ ਤੇ ਹੱਥ ਰੱਖ ਕੇ ਆਪਣੀ ਮਾਂ ਭੈਣ ਨੂੰ ਯਾਦ ਕਰਕੇ ਉਹਦੇ ਉੱਤੇ ਵੋਟ ਪਾਣਾ, ਪਲੀਜ਼ ਆਪਣੇ ਕੁਲੀਗ ਨੂੰ ਦੇਖ ਕੇ ਉਹਦੀ ਸ਼ਕਲ ਦੇਖ ਕੇ ਵੋਟ ਨਾ ਪਾਣਾ। ਥੈਂਕ ਯੂ ਸਰ। ਵੋਟਿੰਗ ਦੇ ਹੱਕ ਚ ਵੀ ਨਹੀਂ ਹੈਗੇ, ਅਸੀਂ ਕਹਿੰਦੇ ਵੀ ਸਾਰਿਆਂ ਦਾ ਜੋ ਯੂਨੈਨਿਮਸ ਡਿਸੀਜਨ ਉਹ ਹੀ ਲਓ, ਅਸੀਂ ਤਾਂ ਵੋਟਿੰਗ ਦੇ ਹੱਕ ਚ ਨਹੀਂ ਹੈਗੇ। ਦੂਸਰੀ ਗੱਲ ਇਹ ਹੈ, ਦੂਸਰੀ ਗੱਲ ਇਹ ਹੈ, ਲੋਕ ਆਈ ਹੈਵ ਟੂ ਗਿਵ ਚਾਂਸ ਟੂ ਲੋਕ ਸਭਾ ਦੇ ਵਿੱਚ ਸਪੀਕਰ ਵੀ ਹੋ ਜਾਏਗੇ, ਪਬਲਿਕ ਮੈਨ ਆਈ ਹੈਵ ਇੰਨਾ ਇੰਨਾ ਤੇ ਫਿਊ ਪਬਲਿਕ ਮੈਨ ਹੂ ਰੇਅਰਲੀ ਕਮ ਟੂ ਦਾ ਮੀਟਿੰਗ ਵਿੱਚ, ਨਹੀਂ ਰੇਅਰਲੀ ਨਹੀਂ, ਨਾ ਤੁਹਾਨੂੰ ਨਹੀਂ ਕਹਿ ਰਿਹਾ, ਪਰ ਜਿਹੜਾ ਫਿਊ ਅਦਰਸ ਹੋ ਗਏ ਸਰ, ਸਰਕਾਰ ਦਾ ਹਰ ਵਾਰ ਹੈ। ਰਿਸ਼ੀ ਸਾਹਿਬ,
ਅੱਜ ਮੈਂ ਸੰਜੇ ਟੰਡਨ ਜੀ ਦੀ ਪ੍ਰਸ਼ੰਸਾ ਨਹੀਂ ਕਰਾਂਗਾ ਤਾਂ ਕਿ ਕਿਸੇ ਹੋਰ ਮੁਸ਼ਕਲ ਵਿੱਚ ਫਿਰ ਨਾ ਪੈ ਜਾਣ ਵਾਲਾ। I have only two quick points to make. One, ਮੇਰਾ ਖਿਆਲ ਉਹ ਪਹਿਲਾਂ ਬਹੁਤ ਹੋ ਗਿਆ ਹੋਏਗਾ ਪਰ ਮੈਂ ਪਿੱਛੋਂ ਕੁਛ ਦੇਰ ਗਾਇਬ ਹੋ ਗਿਆ ਸਾਂ ਵੀ I don't know what really is the consensus on that. I feel, as far as the voting is concerned, it has to be 2/3 of those present in voting. Unless it is specifically mentioned of the total strength of the Senate. So a point, mera khayal, due respect to the Honorable, your legal counsel who has given you that advice, I am certainly of this opinion that it means 2/3 of those present in voting. The second, sir, I would like to emphasize only without repeating again now, madani chalama, ke there should be zero tolerance to any such matter. And any action which has been stipulated, which has been recommended, one should take irrespective of what the outcome of this is, what are the considerations for getting that. We must take action. That message has to go. I'm not saying exemplary or non-exemplary because it has to be according to the rules. What sentence or what punishment you can give is what is prescribed. And if it is prescribed, please go ahead. ਸਰ ਮੈਂ ਪਿਛਲੀ ਤੋਂ ਪਿਛਲੀ ਮੀਟਿੰਗ 'ਚ ਵੀ ਆਇਆ ਸੀ ਔਰ ਇਹ ਇਸ਼ੂ ਕੰਟੀਨਿਊਸਲੀ ਇਜ਼ ਬੀਂਗ ਡਿਸਕਸਡ ਐਂਡ ਦਿਸ ਇਜ਼ ਵੈਰੀ ਐਮਬੈਰੈਸਿੰਗ ਆਲਸੋ ਦਿਸ ਇਸ਼ੂ ਸ਼ੁੱਡ ਨਾਟ ਟੇਕ ਦੈਟ ਲੌਂਗ ਬਿਕੋਜ਼ ਵਾਂਸ ਦਾ ਲੀ ਬਿਕੋਜ਼ ਔਨ ਦੈਟ ਡੇ ਦ ਲੀਗਲ ਓਪੀਨੀਅਨ ਵਾਸ ਆਈ ਥਿੰਕ ਇਟ ਵਾਸ ਐਡਵਾਈਜ਼ਡ ਐਂਡ ਯੂ ਹੈਡ ਟੇਕਨ ਦ ਲੀਗਲ ਓਪੀਨੀਅਨ ਐਜ਼ ਪਰ ਦ ਲੀਗਲ ਓਪੀਨੀਅਨ ਵੀ ਸ਼ੁੱਡ ਮੂਵ of course Bansal ji has said that this is there should be zero tolerance that's very true and we should go by the rules and our decisive powers I think it's lacking on the chair we should take the decisions very fast so that because this issue is coming in every meeting and lot of time is being wasted of the house so as per the legal provisions we should go by that thank you to put it on the board sir yes okay ha sandeep mic de mic de bachche thank you sir takriban sare te chauthi meeting hai ji iska mujhe te baki sare te respected baithe ne ਨੀਅਰ ਅਬਾਊਟ 5 to 7 ਲੱਖ ਰੁਪਏ ਦਾ ਮੇਰੇ ਖਿਆਲ ਪੀ ਏ ਡੀ ਏ ਪਾ ਕੇ ਤਾਂ ਖਰਚਾ ਆ ਜਾਂਦਾ ਇੱਕ ਮੀਟਿੰਗ ਗੱਲ ਕਰਦੇ ਆ ਸਾਰੇ ਵੀ ਉਹਨੂੰ 3 ਸਾਲ ਲਈ ਛੁੱਟੀ ਦੇ ਭੇਜ ਦਿਓ ਸਾਲ ਲਈ ਭੇਜ ਦਿਓ ਇਹ ਪਹਿਲੀ ਤਾਂ ਗੱਲ ਜਿਹੜੀ ਤੁਸੀਂ ਸਰ ਵੋਟਿੰਗ ਕਰਵਾਈ ਸੀ ਜੇਕਰ ਇਸ ਗੱਲ ਲਈ ਪਹਿਲੇ ਆਪਾਂ ਕਲੀਅਰ ਨਹੀਂ ਸੀਗੇ ਕਿ ਵੋਟਿੰਗ ਕਿੰਨੇ ਪਰਸੈਂਟ ਚਾਹੀਦੀ ਆ ਉਹਦੀ ਮੈਜੋਰਿਟੀ ਕਿੰਨੇ ਪਰਸੈਂਟ ਆ ਉਹ ਕਰਵਾਉਣੀ ਨਹੀਂ ਚਾਹੀਦੀ ਪਹਿਲੇ ਉਹ ਟਾਈਮ ਵੇਸਟ ਕੀਤਾ ਉਸ ਦਿਨ ਸਾਰਾ ਇਹ ਕੰਮ ਖਰਾਬ ਹੋਇਆ ਫਿਰ ਅੱਜ ਵੀ ਲਗਾਤਾਰ ਉਸੇ ਕੰਮ 'ਚ ਪਾਣੀ 'ਚ ਮਧਾਣੀ ਪਾਈ ਆ ਤੇ ਉਹ 'ਚੋਂ ਕੱਖ ਨਹੀਂ ਨਿਕਲਣ ਤੁਸੀਂ ਜਿਹੜਾ ਡਿਸੀਜਨ ਲੈਣਾ ਚਾਹੁੰਦੇ ਅਸੀਂ ਨਾਲ ਆ ਤੁਹਾਡੇ ਨਾਲ ਪਰ ਮੈਂ ਇੱਕ ਪ੍ਰਭਜੀਤ ਜੀ ਦੀ ਗੱਲ ਦੇ ਨਾਲ ਸਹਿਮਤ ਨਹੀਂ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਜਿਹੜੇ ਕੋਈ ਐਫੀਡੈਵਿਟ ਦਿੱਤਾ ਤੇ ਗ੍ਰੈਜੂਏਟ ਸਾਰੇ ਗੁੰਡੇ ਆ ਉਹ 1% ਵੋਟਾਂ ਲੈ ਕੇ ਜਾਂ 2% ਵੋਟਾਂ ਲੈ ਕੇ ਜਿੱਤ ਜਾਂਦੇ ਆ ਮੈਂ ਉਸ ਮਤ ਦੇ ਨਾਲ ਇਹਨਾਂ ਦੇ ਨਾਲ ਸਹਿਮਤ ਨਹੀਂ ਕੋਈ ਵੀ ਨਹੀਂ ਸਰ ਰਿਫੋਰਮ ਦੇ ਵਿੱਚ ਇਹ ਗੱਲ ਲਿਖੀ ਪਈ ਠੀਕ ਹੈ ਨਹੀਂ ਬਾਕੀ ਆਪਾਂ ਵੀ ਮੈਂ ਗੱਲ ਕਰਦਾ ਕਿ ਤੁਸੀਂ ਕਹਿੰਦੇ ਹੋ ਬਈ ਸਾਨੂੰ ਡਿਸੀਜਨ ਲੈਣ ਦੀ 9.1 ਦੀ ਰੇਸ਼ੋ ਦੇ ਨਾਲ ਤੁਸੀਂ ਆਪਣੇ ਕਾਲਜਾਂ ਦੇ ਵਿੱਚ ਸਾਰੇ ਇੱਥੇ ਦੇਖ ਲਓ ਕਿ ਸਟ੍ਰੈਂਥ 9.1 ਦੀ ਰੇਸ਼ੋ ਦੇ ਨਾਲ 90 ਕੁੜੀਆਂ ਤੇ 10 ਮੁੰਡੇ ਪੜ੍ਹਦੇ ਆ ਜੇ ਗੱਲ ਕਰਦੇ ਆ ਆਪਾਂ ਉਹਨਾਂ ਨੂੰ ਕਰਨ ਦੀ ਤੇ ਉਹਨਾਂ ਨੂੰ ਮੁੰਡੇ ਹਰਾਸ ਕਰਦੇ ਆ ਕਿਉਂ ਨਹੀਂ ਜੁੱਤੀ ਲਾ ਕੇ ਮਾਰਦੀਆਂ ਉਸੇ ਵੇਲੇ ਮੂੰਹ ਤੇ ਕਿਉਂ ਨਹੀਂ ਉਸੇ ਵੇਲੇ ਉਹਨਾਂ ਦੀ ਧਾਮ ਫੜ ਕੇ ਪਰੇ ਦਿੰਦੀਆਂ ਪਿਆ ਲਓ ਅਸੀਂ ਮਾਰ ਦਿੱਤਾ ਤਾਂ ਉੱਥੇ ਹੀ ਟੰਗ ਦੇਣਾ ਚਾਹੀਦਾ ਤਾਂ ਕਿ ਸੁਸਾਇਟੀ ਨੂੰ ਜਿਹੜਾ ਉੱਥੇ ਹੀ ਮੈਸੇਜ ਮਿਲ ਜਾਏ ਅਸੀਂ ਇੱਥੇ ਆ ਕੇ 4-4 ਮੀਟਿੰਗਾਂ ਕਰ ਰਹੀਆਂ ਸਾਰੇ ਵੱਡੇ ਹੋ ਤੁਸੀਂ ਸਾਡੇ ਤੋਂ ਅਸੀਂ ਧੀਆਂ ਭੈਣਾਂ ਵਾਲੇ ਹਾਂ ਸਾਰੇ ਸਮਾਜ ਦੇ ਵਿੱਚ ਪਰ ਜਦੋਂ ਇੱਕ ਤੱਕਰੀ ਫੜ ਲਈ ਹੈ ਉਹਦੇ ਵਿੱਚ ਫਿਰ ਕੋਈ ਆਪਣਾ ਨਹੀਂ ਕੋਈ ਪਰਾਇਆ ਨਹੀਂ ਇੱਥੇ ਇਹ ਗੱਲ ਦੇਖਣ ਨੂੰ ਜ਼ਰੂਰ ਆਈ ਹੈ ਜਗਦੀਸ਼ ਮਹਿਤਾ ਜੀ ਨੇ ਤੁਹਾਨੂੰ ਕਿਹਾ ਪੁਆਇੰਟ ਕੀ ਤੁਹਾਨੂੰ ਪੁਆਇੰਟ ਆਊਟ ਕੀਤਾ ਕਿ ਤੁਸੀਂ ਉਸ ਰਿਸਰਚ ਸਕਾਲਰ ਦੀ ਉਹ ਜਿਹੜੀ ਕੁੜੀ ਆ ਉਹਦੇ ਤੇ ਐਕਸ਼ਨ ਜਿਹੜਾ ਕਰਨਾ ਚਾਹੀਦਾ ਸੀ
ਤੁਸੀਂ ਉਹ ਮੁੰਡੇ ਤੇ ਕਰਨੀ ਚਾਹੇ ਉੱਥੇ ਕੁੜੀ ਤੇ ਕਰਤਾ ਫਿਰ ਤੁਸੀਂ ਆਪ ਪਿਛਲੀ ਵਾਰ ਮੀਟਿੰਗ ਤੇ ਇਹ ਗੱਲ ਗੁੱਸੇ ਹੋ ਕੇ ਵੀ ਚੱਲ ਗਏ ਕਿ ਮੈਨੂੰ ਵੈਬਸਾਈਟ ਦੇ ਉੱਤੇ ਅਕਿਊਜ਼ ਵਾਈਸ ਚਾਂਸਲਰ ਦੇ ਨਾਂ ਦੇ ਨਾਲ ਲਾਇਆ ਜਾਏ ਕਿਉਂ ਨੀ ਆਪਾਂ ਇਹਨਾਂ ਗੱਲਾਂ ਨੂੰ ਪਹਿਲੇ ਦੇਖਦੇ ਵੀ ਇਹਨਾਂ ਨੂੰ ਹੱਲ ਕਰਨ ਦੇ ਲਈ ਆਪਾਂ ਕੋਈ ਵਧੀਆ ਤਰੀਕੇ ਦੇ ਨਾਲ ਬਿਆਉਟਲੀ ਆ ਜਿਸ ਤਰੀਕੇ ਦੇ ਨਾਲ ਇੱਥੇ ਇਹ ਨੀ ਗੱਲ ਹੈਗੀ ਮੈਂ ਨੀ ਕਹਿੰਦਾ ਤੁਸੀਂ ਹੁਣ ਉਹਨੂੰ ਫਾਂਸੀ ਲਾ ਦਿਓ ਚਾਹੇ ਲਾਉਣੀ ਲਾ ਦਿਓ ਅਸੀਂ ਨਾਲ ਆ ਤੁਹਾਡੇ ਪਰ ਉਹਦਾ ਉਹ ਜੁਰਮ ਉਹਨਾਂ ਦਾ ਹੈਗਾ ਇਹ ਗੱਲ ਦੇਖੀ ਹੈ ਕਿਸੇ ਨੇ ਜੇ ਹੈਗਾ ਤਾਂ ਕਰ ਦਿਓ ਕੋਈ ਵੀ ਮੈਨੂੰ ਨੀ ਲੱਗਦਾ ਵੀ ਕੋਈ ਵੀ ਬੰਦਾ ਤੁਹਾਨੂੰ ਇਸ ਗੱਲ ਲਈ ਕਹੂਗਾ ਵੀ ਨਹੀਂ ਵੀ ਉਹ ਬੰਦੇ ਦਾ ਜਿੰਨਾ ਕਸੂਰ ਹੈ ਉਹਨੂੰ ਸਜ਼ਾ ਨਹੀਂ ਦੇਣੀ ਚਾਹੀਦੀ ਪਰ ਜੇਕਰ ਉਸ ਬੰਦੇ ਦਾ ਕਸੂਰ ਉਹਨਾਂ ਹੈ ਨੀ ਜੇਕਰ ਉਹਦੀ ਮਿਸਿਜ ਦੀ ਚਿੱਠੀ ਆਈ ਆ ਤੇ ਮੇਰੀ ਜਿਹੜੀ ਪਰਸਨਲ ਲਾਈਫ ਨੂੰ ਨਾ ਡਿਸਕਸ ਕੀਤਾ ਜਾਵੇ ਉਹਦੇ ਬਾਰੇ ਸਾਡੇ ਬਹੁਤ ਸਾਰੇ ਸੱਜਣਾਂ ਨੂੰ ਹੈਗਾ ਓਬਜੈਕਸ਼ਨ ਹੈ ਵੀ ਉਹ ਇੱਥੇ ਕਿਉਂ ਆਈ ਪਰ ਜਦੋਂ ਅਸੀਂ ਉਹਦੀ ਇਹ ਗੱਲ ਕਰਦੇ ਹਾਂ ਕਿ ਉਹ ਆਪਣੀ ਘਰਵਾਲੀ ਨੂੰ ਕੁੱਟਦਾ ਸੀ ਮਾਰਦਾ ਸੀ ਸ਼ਰਾਬ ਪੀਂਦਾ ਸੀ ਨਿਆਣੇ ਕੁੱਟਦਾ ਸੀ ਉਹ ਗੱਲ ਕਰਨ ਕੇ ਅਸੀਂ ਬੜਾ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ ਠੀਕ ਹੈ ਤੁਸੀਂ ਹੁਣ ਬਿਨਾਂ ਕਿਸੇ ਬਹਿਸ ਦੇ ਮੈਂ ਵੀ ਪ੍ਰਭ ਜੀ ਦੇ ਮਤ ਦੇ ਨਾਲ ਸਹਿਮਤ ਹਾਂ ਉੱਥੇ ਕਰਦੇ ਹੋ ਡਿਸੀਜਨ ਜਿਹੜਾ ਕਰੋ ਕੋਈ ਗੱਲ ਨਹੀਂ ਪਰ ਆਹ ਜਿਹੜਾ ਹੁਣ ਇਸ ਤੋਂ ਬਾਅਦ ਇਸ ਤੇ ਡਿਸਕਸ਼ਨ ਨਹੀਂ ਹੋਣੀ ਚਾਹੀਦੀ ਪਰ ਜਦੋਂ ਤੱਕ ਸਭ ਤੱਕੜੀ ਫਾਇਲ ਨਹੀਂ ਨਾ ਫਿਰ ਉਹਦੇ ਵਿੱਚ ਕੋਈ ਆਪਣਾ ਨਹੀਂ ਤਾਂ ਕੋਈ ਪਰਾਇਆ ਨਹੀਂ ਜਿੰਨੇ ਵੀ ਕੇਸ ਹੈਗੇ ਆ ਉਹਨਾਂ ਸਾਰਿਆਂ ਦੇ ਇਕੁਅਲ ਹੋਣਾ ਚਾਹੀਦਾ ਇਹ ਮੈਸੇਜ ਆਵੇ ਸਾਰਿਆਂ ਨੂੰ ਕਿ ਹਾਂ ਸਾਡੇ ਜਿਹੜਾ ਯੂਨੀਵਰਸਿਟੀ ਦਾ ਹਾਊਸ ਆ ਉਹ ਕਿਸੇ ਨਾਲ ਪਾਰਸ਼ਲ ਨਹੀਂ ਹੁੰਦਾ ਵੀ ਸਾਰਿਆਂ ਦੇ ਲਈ ਨਿਆਂ ਇੱਕ ਬਰਾਬਰ ਆ ਇਹ ਵੀ ਹੈਗਾ ਕਿ ਜਿਹੜਾ ਇੱਕ ਬੰਦਾ ਕੋਈ ਤੁਹਾਡੇ ਲੈ ਜਾ ਰਿਹਾ ਉਹਦੇ ਲਈ ਨਿਆਂ ਹੋ ਰਿਹਾ ਤੇ ਇੱਕ ਜਿਹੜਾ ਮਾੜਾ ਬੰਦਾ ਉਹਦੇ ਲਈ ਨਿਆਂ ਹੋ ਰਿਹਾ ਥੈਂਕ ਯੂ ਸਟੂਡੈਂਟ In the recent case in the dental students, we have interacted with the students, they did not have courage. They said, we will still be victimized. In the case of Pomal, the recent incident, the student complainant has been intimidated. There is things on record. If you want, we can submit it to the Senate meetings. So this is where we are going. Do you, if this is the situation of the PU cash, I think we should not have PU cash on the campus. We can have a small body arising out of Senate members who can deliberate on things, submit the report here, and then we can decide what is to be done. More so, I would say that even the chairperson of PU Cash has been questioned on this letter that has been written. Another member of the PU Cash has been questioned by a very Senate member sitting in this house today itself. This is where we are going. I think what we need to do is instill confidence in the students and take this PU Cash report seriously, give a message to the students. I would say that we had to interact with 150 students while this deliberations of 100 at the dental college was happening. And they were told by the faculty, nothing will happen. So you've seen what has happened in the case of Pumat. We were pained. That's why we wrote that letter to you. And if it comes to voting in the case of Dwinder Preet also, we know what is going to happen. I think it's obvious. I think I would just want to say this. Thank you. सर मेरी बात का जवाब दे दो मुझे बोलने के लिए सर आई वांट टू डिस्कस दिस इशू सर आपके पास आंसर नहीं है तो आप बोलने नहीं दे रहे हो सर सॉरी सर आप कैसे दो जरा ये मैटर अपने अभी आया गुरु सिंह का इस जैसे बहुत पहला भी डिस्कस कर चुके हैं मैं इस बारे कुछ नहीं कहना चाहता पर जदों सोसाइटी दे विच कुछ भी होता ना मारन वाली गल बंदा मारन वाली गल सोसाइटी नु मैसेज देने वास्ते तां ओह मैसेज एज अ होल जाना चाहिदा लड़कियां सारियां ही भैणां ने सारियां ही बेटियां ने मेरा इको रिजर्वेशन है सर कोमल सिंह नाल जो हाउस कहूगा मैं भी उसके नाल ਪਰ ਮੈਂ ਤਾਂ ਸਾਹਮਣੇ ਜਿਹੜੀ ਗੱਲ ਕੀਤੀ ਉਹ ਲੜਕੀ ਦਾ ਇਨਸਾਫ ਵੀ ਇੱਥੇ ਹੋਣਾ ਚਾਹੀਦਾ ਚਾਹੇ ਤੁਸੀਂ ਅਗਲੀ ਮੀਟਿੰਗ ਚ ਲੈ ਕੇ ਆਓ ਸਪੈਸ਼ਲ ਏਜੰਡਾ ਦਿਸ ਇਜ਼ ਓਨਲੀ ਮਾਈ ਰਿਕੁਐਸਟ ਉਹ ਲੜਕੀ ਵੀ ਕਿਸੇ ਦੀ ਬੇਟੀ ਹੈ ਔਰ ਕਿਸੇ ਦਾ ਉਸ ਦੇ ਬਾਰੇ ਕੁਛ ਵੀ ਕਹਿਣਾ ਜਾਂ ਤੁਸੀਂ ਉਸ ਦੇ ਵਿੱਚ ਕੋਈ ਰਿਜ਼ਰਵੇਸ਼ਨ ਰੱਖਦੇ ਹੋ ਤੁਸੀਂ ਕਲੀਅਰ ਕਰ ਦਿਓ ਪਲੀਜ਼ ਹਾਊਸ ਇਹ ਮਾਮਲਾ 2 ਸਾਲ ਤੋਂ ਲੰਘ ਰਿਹਾ ਲਗਭਗ 1.5 ਸਾਲ ਤੋਂ ਸੌਰੀ ਪਲੀਜ਼ ਸਰ ਉਸ ਨੂੰ ਕਲੀਅਰ ਕਰੋ
ਕਿਸੇ ਨੂੰ ਉਸ ਬਾਰੇ ਸਸਪੀਸ਼ਨ ਨਹੀਂ ਹੋਇਆ ਤਾਂ ਤੁਸੀਂ ਦੱਸੋ ਤਾਂ ਉਹਦੇ ਬਾਰੇ ਅਪਡੇਟ ਦਿਓ ਕੋਈ PU cash report in the case that you are referring to, police report in the case that you are referring to. Police ki report to aayi nahi hai sir koi. Mere paas aayi. The police report and the PU cash report in the case that you are referring to shall be circulated to all of you by email in next 2 days. Yes. सर उसकी अनुमति भी आपके पास आई थी उन्होंने रिप्रेजेंटेशन भी दी थी सर रिक्वेस्ट करते हैं सारे रिकॉर्ड को और पर्सन को यू हैव टाइटल में चेयरपर्सन आल्सो इसी केस में चेयरपर्सन को भी टाइटल किया गया आई एम नॉट यू कैन मेक एनी एक्यूजेशंस अगेंस्ट मी दैट आपने कायम को क्या प्रणाम कर दिया था इंडिया को ओके आई एम कमिंग टू दिस केस I propose. आप इसके आर्गुमेंट से क्यों I propose. आप इस केस पे डिस्कशन से क्यों भाग रहे हैं? सब चेयरपर्सन को भी थ्रेटन किया है कि आपको लड़की के केस में परिणाम करके भेजे That he can seek job elsewhere. Yes, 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 नोट कर लो जी पहले शुरू हो गया सर इलेक्शन करा लो सीसी वाला करा लो सर इलेक्शन ओके इलेक्शन एंड लंच टुगेदर हां इलेक्शन एंड लंच वोट भाई लंच के लिए इलेक्शन एंड लंच टुगेदर हां गो एंड वोट एंड गो फॉर लंच एंड कम बैक एट 2:30 ओके गो फॉर लंच कम बैक फॉर वोटिंग एट 2:00 सर वापस नहीं आया सर वोट एट 1:30 सर वोट एट 1:30 1:30 टू 2:30 तक इतना लंच करना लंच करे दोस्तों 2:30 to preside over. टेंडर भी कर लो ना टेंडर के लिए तो कैमरा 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 कैमर